हाँ जी दोस्तों, वाहेगुरु जी का खालसा, वाहेगुरु जी की फतेह। सो थोनू पता है असी दस्तार दा जो कैंप लगा रहे हाँ उसका अज दूसरा दिन है, ते कल असी पौनी सीखी सी। तुसी साड़ी एक दिन पहला दी जो वीडियो है उस दे विच देख सकते हो कि पौनी किस तरीके दे नाल कीती गई है। ते असी जो पग दी ट्रेनिंग दे रहे हाँ वह पटियाला शाही पग दी ट्रेनिंग दे रहे हाँ। फुल वेल का कपड़ा साढ़े को 6 मीटर की दस्तार है। तो दोस्तों अज साडा दूजा दिन है कैंप का, तो असी जो लड़ बाय लड़ तुहानू दस्सिया सी जिस तरीके नाल असी कर रहे हैं, अज असी पहले लड़ की शुरुआत करांगे। किस तरीके दे नाल पहले लड़ की शुरुआत की जाएगी, थोनू कल दस्सिया सीगा भी पौनी करन तो बाद रखनी किस तरीके दे नाल है पौनी, वो तुसी कल देखिया सी वीडियो दे विच। तो असी हुण तुहानू दस्सांगे भी जो पहला लड़ है वह किस तरीके नाल आउणा है। पहला असी तुहानू दिखाने हाँ भी जो पौनी चकनी है रखन तो बाद लड़ लगान लग्या वो किस तरीके दे नाल चकनी है। शुरू करते हैं। तो दोस्तों तुसी देख रहे हो ये पौनी रखी हुई है, इस दे विच तुसी की करना, लड़ जो चकना है इस दे विच दो साइडां हन, आ दो मूहा पासा जिन्हों असी कह देना, जिस नाल असी पौनी नूं चुण के इस तरीके नाल कीता सी। ते जो बंद पासा है वह शीशे वाली साइड है। तुसी करना की है, आ दो मूहा पासा अपने सज्जे हाथ पकड़ना है, ते जो खब्बा हाथ है ते ओपोजिट साइड आएगा। तुसी देख सकते हो आ खब्बा हाथ है आ सज्जा हाथ है, दो मूहा पासा तुहाडी साइड है। तुसी इसे तरीके दे नाल, तुसी देख रहे हो इसे तरीके दे नाल लड़ नूं आ तुसी पकड़िया आ बैक साइड ते लै गए। मैं हुण थोनू यही लड़ किसी दूसरे परसन के उत्ते दसांगा भी किस तरीके दे नाल आपां इस नूं लगाउणा, ते आपां हुण उस तरीके दे नाल लगाने आ। ते दोस्तों तुसी जिस तरह देखिया सीगा भी जो पहला लड़ सी लगाया है वो असी किस तरीके नाल लगाना थोनू दसदे आ। असी जो पहला लड़ चक्या सी दो मूहा पासा, तुसी मेरे हाथ वाली मूवमेंट देख सकते हो, कमल फड़ी बच्चे तुम्हें हाथ सीधे पाने हैं बिल्कुल सीधे, तुसी देख सकते हो किस तरीके नाल हाथ पाए जा रहे हैं। खब्बा इसनों बिल्कुल बैक साइड ते लै गए। बैक साइड ते लिजाण तो बाद करना की है, ये पग 6 मीटर की है, 6 मीटर की पग जदों तुसी पग बन रहे हो थानू पग का साइज पता होना बहुत जरूरी है भी वह 5.5 है 6 है 7.5 है या फिर 8 है। इस टाइम असी जो दस्तार सजा रहे हैं वह 6 मीटर की है, सो असी उन्ना की कपड़ा पीछे छड़ांगे। 6 मीटर के भी तुसी देख सकते हो जो कपड़ा पीछे कान तक जा रहा है, इन्ना कलड़ मूहरे छड़ना है। इस तो बाद जो बैक साइड है पीछे पटके दे बेस के नीचे एक गठ मारी हुई है, जो ये लड़ रखना है वह सज्जे हाथ की मदद नाल चक के गठ तो सज्जी साइड वाल रखना है, तो लड़ नूं पिछों दी उपर वाल लिया के सामने वाल आना है। तुसी देख सकते हो बैक साइड तो जो लड़ है वह सज्जे पासे वाल रखा गया है। इस तो बाद तुसी की करना है, लड़ नूं थोड़ा जिहा उपर वल चक के इस दे विच जो दो साइडां हन एक पहली ते एक दूजी, जो दो मूहा पासा है वह तुहाडे सज्जे पासे वाल आएगा, ते जो बंद पासा है वह तुहाडे खब्बे पासे वाल आएगा। तुसी करना की है, खब्बे हाथ की मदद नाल तुसी देख सकते हो जो सज्जा हाथ है उस दे नाल लड़ नूं लगाना किस तरह है। असी इस लड़ नूं बैक साइड तों सज्जे पासे वाल फसा के उपरों दे बिल्कुल नक् दी सीर च लैके आए सी, पर इस नूं असीं लगाना थोड़ा जिहा टेढ़ा है। तुसी देख रहे हो लड़ नूं थोड़ा जिहा अगे वल चक्कन तों बाद जो थोड़ा खब्बा हाथ है इस नूं पकड़ेगा, ते जो दो लड़ां दी जो तह है तुसी देख रहे हो दो लड़ां दी जो तह है जो उपरली तह है इस नूं हल्का जिहा बाहर वल कढ़ना है। बाहर वल कढ़न तों बाद
ਹੱਥ ਦੀ ਮਤਲਬ ਇਸ ਨੂੰ ਪੂਰੇ ਤਰੀਕੇ ਨਾਲ ਸਾਫ਼ ਕਰਨਾ। ਸਾਫ਼ ਕਰਨ ਤੋਂ ਬਾਅਦ ਸੱਜੇ ਹੱਥ ਨਾਲ ਉਂਗਲ ਅਤੇ ਅੰਗੂਠਾ ਇੱਕ ਸਾਈਡ 'ਤੇ ਉਂਗਲ ਰੱਖਣੀ ਆ। ਜੋ ਉਂਗਲ ਰੱਖਣੀ ਉਹਦਾ ਜ਼ਿਆਦਾ ਪ੍ਰੈਸ਼ਰ ਨਹੀਂ ਪਾਉਣਾ, ਅਤੇ ਜੋ ਅੰਗੂਠਾ ਰੱਖਣਾ ਉਹ ਅੱਧਾ ਅੰਦਰ ਅੱਧਾ ਬਾਹਰ। ਤੁਸੀਂ ਦੇਖ ਰਹੇ ਹੋ ਇੱਕ ਲੜ ਦੇ ਉੱਪਰ ਆ ਰਿਹਾ, ਇੱਕ ਲੜ ਦੇ ਥੋੜ੍ਹਾ ਜਿਹਾ ਬਾਹਰ ਆ ਰਿਹਾ। ਅਸੀਂ ਜੋ ਅੰਗੂਠਾ ਰੱਖਣਾ ਹੈ ਉਹ ਲੜ ਤੋਂ ਥੋੜ੍ਹਾ ਜਿਹਾ ਬਾਹਰ ਰੱਖਣਾ ਹੈ, ਪਰਲੀ ਸਾਈਡ ਉਂਗਲ ਰੱਖਣੀ ਹੈ। ਤੁਸੀਂ ਕਰਨਾ ਕੀ ਹੈ, ਖੱਬੇ ਹੱਥ ਨੂੰ ਥੋੜ੍ਹਾ ਜਿਹਾ ਅੱਗੇ ਵੱਲ ਚੱਕ ਕੇ ਅੰਗੂਠੇ ਦੀ ਮਦਦ ਨਾਲ ਪਹਿਲੇ ਤੁਹਾਨੂੰ ਟਰਨ ਕਰਨਾ ਹੈ। ਟਰਨ ਕਰਨ ਤੋਂ ਬਾਅਦ ਇਸ ਉਂਗਲ ਨਾਲ ਥੋੜ੍ਹਾ ਜਿਹਾ ਸੱਜੇ ਪਾਸੇ ਵੱਲ, ਸੱਜੇ ਪਾਸੇ ਵੱਲ ਕਰਨ ਤੋਂ ਬਾਅਦ ਹੇਠਾਂ ਵੱਲ ਆਉਣਾ ਹੈ, ਅਤੇ ਜੋ ਥੱਲੇ ਕੱਪੜਾ ਬਚਦਾ ਹੈ ਉਸਨੂੰ ਅੰਦਰ ਵੱਲ ਫੋਲਡ ਕਰਨਾ ਹੈ, ਅਤੇ ਜੋ ਤੁਹਾਡੇ ਖੱਬੇ ਹੱਥ ਦਾ ਅੰਗੂਠਾ ਹੈ ਉਹ ਜੋ ਕੱਪੜਾ ਫੋਲਡ ਕੀਤਾ ਹੈ ਉਸਨੂੰ ਪਕੜ ਲਵੇਗਾ, ਜਿਸ ਨਾਲ ਲੜ ਪੂਰੀ ਫਿਨਿਸ਼ਿੰਗ ਦੇ ਵਿੱਚ ਆ ਜਾਏਗਾ। ਅਤੇ ਇਸਨੂੰ ਹਲਕਾ ਜਿਹਾ ਸਾਫ਼ ਕਰਦੇ ਹੋਏ ਜੋ ਕੂਹਣੀ ਹੈ ਇਸਨੂੰ ਉੱਪਰ ਵੱਲ ਰੱਖਣਾ ਹੈ, ਅਤੇ ਸੱਜੇ ਅਤੇ ਖੱਬੇ ਹੱਥ ਦੀ ਮਦਦ ਨਾਲ ਤੁਸੀਂ ਦੇਖ ਰਹੇ ਹੋ ਖੱਬੇ ਹੱਥ ਨਾਲ ਲੜ ਨੂੰ ਪਕੜਨਾ, ਅਤੇ ਸੱਜੇ ਹੱਥ ਨਾਲ ਹਲਕਾ ਜਿਹਾ, ਮੈਂ ਕਲੋਜ਼ ਤੋਂ ਦਿਖਾ ਰਿਹਾ, ਹਲਕਾ ਜਿਹਾ ਸਫਾਈ ਕਰਦੇ ਹੋਏ ਜੋ ਪਿਛਲਾ ਹੱਥ ਹੈ ਉਸਨੂੰ ਲੜ ਨੂੰ ਪਕੜ ਕੇ ਘੁੰਮ ਕੇ ਪਰਲੀ ਸਾਈਡ ਵੱਲ ਆ ਜਾਣਾ। ਅਤੇ ਵੀਰੋ ਇਹਦੇ ਵਿੱਚ ਤੁਸੀਂ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ ਹੈ ਜੋ ਮੈਂ ਤੁਹਾਨੂੰ ਹੁਣ ਦੱਸਣ ਜਾ ਰਿਹਾ। ਪਹਿਲੇ ਲੜ ਦੇ ਵਿੱਚ ਅਸੀਂ ਇਹ ਪਹਿਲਾ ਲੜ ਲਗਾਇਆ, ਦੁਬਾਰਾ ਮੈਂ ਫਿਰ ਤੁਹਾਨੂੰ ਦਿਖਾ ਰਿਹਾ, ਅਸੀਂ ਇਹ ਪਹਿਲਾ ਲੜ ਲਗਾਇਆ। ਇਸ ਦੇ ਵਿੱਚ ਕੀ ਕਰਨਾ, ਜੋ ਲੜ ਆਪਾਂ ਬਿਲਕੁਲ ਸਾਹਮਣੇ ਲੈ ਕੇ ਆਉਣਾ, ਸਾਹਮਣੇ ਲਿਆਉਣ ਤੋਂ ਬਾਅਦ ਅੱਗੇ ਵੱਲ ਨੂੰ ਮਿਰਰ ਵੱਲ ਨੂੰ ਕਰਕੇ ਉਂਗਲ ਅੰਗੂਠੇ ਨਾਲ ਜੋ ਵੱਟ ਦੇਣਾ, ਵੱਟ ਦੇਣ ਤੋਂ ਬਾਅਦ ਜੋ ਟੇਢਾ ਕਰਨਾ ਹੈ ਨਾ, ਇਹ ਜੋ ਟੇਢਾ ਕਰਨਾ ਇਹ ਨੱਕ ਦੀ ਸੀਰ ਤੋਂ ਥੋੜ੍ਹਾ ਜਿਹਾ ਸੱਜੇ ਪਾਸੇ ਵੱਲ ਕਰਨਾ ਹੈ। ਕਹਿਣ ਤੋਂ ਭਾਵ ਹੈ ਅਸੀਂ ਲੜ ਨੂੰ ਕਈ ਵਾਰੀ ਇਸ ਤਰੀਕੇ ਨਾਲ ਲਗਾ ਦਿੰਦੇ ਹਾਂ, ਜਦੋਂ ਆਪਾਂ ਪੂਰੀ ਪੱਗ ਬੰਨ੍ਹਦੇ ਹਾਂ ਇਹ ਲੜ ਖਿਸਕ ਕੇ ਥੋੜ੍ਹਾ ਜਿਹਾ ਦੂਰ ਚਲਾ ਜਾਂਦਾ ਹੈ, ਅਤੇ ਪੱਗ ਦੀ ਜੋ ਸ਼ੇਪ ਆ ਉਹ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਹੈ। ਜੋ ਪਹਿਲਾ ਲੜ ਹੈ ਉਹ ਕਈਆਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਕਈ ਕੀ ਕਰਦੇ ਹਨ, ਇਸ ਲੜ ਨੂੰ ਕਹਿਣ ਤੋਂ ਭਾਵ ਵੀ ਇਹਨੂੰ ਬਿਲਕੁਲ ਪਤਲਾ ਇਸ ਤਰੀਕੇ ਨਾਲ ਲਗਾ ਦਿੰਦੇ ਹਨ, ਜਦੋਂ ਲੜ ਬੰਨ ਪੱਗ ਬੰਨ ਲੈਂਦੇ ਹਨ ਤਾਂ ਲੜ ਦੇ ਵਿੱਚ ਰਿੰਕਲ ਪੈ ਜਾਂਦੇ ਹਨ। ਦੋਸਤੋ ਆਪਾਂ ਇਹ ਲੜਨਾ ਠੋਸ ਲਗਾਉਣਾ, ਨਾ ਬਹੁਤਾ ਪਤਲਾ ਅਤੇ ਨਾ ਬਹੁਤਾ ਮੋਟਾ। ਤੁਸੀਂ ਦੇਖਿਆ ਹੀ ਹੈ ਵੀ ਜੋ ਉੱਪਰਲੀ ਸਾਈਡ ਹੈ ਉਸਨੂੰ ਹਲਕਾ ਜਿਹਾ ਫੋਲਡ ਕਰਨਾ ਅੰਗੂਠੇ ਦੀ ਮਦਦ ਨਾਲ। ਫੋਲਡ ਕਰਨ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਟੇਢਾ ਕਰਨਾ, ਟੇਢਾ ਕਰਕੇ ਸੱਜੇ ਹੱਥ ਨੂੰ ਥੱਲੇ ਵੱਲ ਲੈ ਕੇ ਆਉਣਾ, ਸੱਜੇ ਹੱਥ ਥੱਲੇ ਵੱਲ ਲੈ ਕੇ ਲੜ ਐਨ ਕਲੀਨ ਹੋ ਚੁੱਕਿਆ, ਅਤੇ ਨੱਕ ਦੀ ਸ਼ੇਪ ਤੋਂ ਤੁਸੀਂ ਦੇਖ ਰਹੇ ਹੋ ਕਲੋਜ਼ ਤੋਂ ਆ ਨੱਕ ਦੀ ਸ਼ੇਪ ਤੋਂ ਥੋੜ੍ਹਾ ਜਿਹਾ ਲੜ ਸੱਜੇ ਪਾਸੇ ਵੱਲ ਹੈ। ਇਸਨੂੰ ਜ਼ਿਆਦਾ ਟੇਢਾ ਵੀ ਨਹੀਂ ਕਰਨਾ, ਸਿਰਫ ਥੋੜ੍ਹਾ ਜਿਹਾ ਬਸ, ਜੋ ਨੱਕ ਦੀ ਸ਼ੇਪ ਤੋਂ ਸੱਜੇ ਪਾਸੇ ਵੱਲ ਆਵੇ। ਹਲਕਾ ਜਿਹਾ ਸਾਫ਼ ਕਰਦੇ ਹੋਏ ਜੋ ਖੱਬਾ ਹੱਥ ਹੈ ਉਸਨੂੰ ਇਸ ਜਗ੍ਹਾ 'ਤੇ, ਜੋ ਅੰਗੂਠਾ ਹੈ ਉਸਨੂੰ ਬੈਕ ਸਾਈਡ 'ਤੇ ਪਕੜਨਾ ਇਸ ਤਰੀਕੇ ਨਾਲ, ਤਾਂ ਜੋ ਪੂਰਾ ਲੜ ਹੱਥ ਦੇ ਪਕੜ ਦੇ ਵਿੱਚ ਆ ਜਾਵੇ। ਤੁਸੀਂ ਦੇਖ ਰਹੇ ਹੋ ਅਤੇ ਸੱਜੇ ਹੱਥ ਨਾਲ ਹਲਕੀ ਹਲਕੀ ਖਿੱਚ ਮਾਰਦੇ ਹੋਏ ਪਿੱਛੇ ਵੱਲ ਜਾਣਾ ਹੈ, ਅਤੇ ਜੋ ਪਿਛਲੇ ਖੱਬੇ ਹੱਥ ਦੀ ਮੂਵਮੈਂਟ ਹੈ ਉਸਨੂੰ ਚੱਕ ਕੇ ਰੱਖਣਾ ਹੈ। ਪਿੱਛੇ ਜਾਣ ਤੋਂ ਬਾਅਦ ਜਦੋਂ ਤੱਕ ਤੁਹਾਡਾ ਜੋ ਖੱਬਾ ਹੱਥ ਹੈ ਉਹ ਪਿੱਛੇ ਤੱਕ ਨਹੀਂ ਪਹੁੰਚ ਜਾਂਦਾ ਉਦੋਂ ਤੱਕ ਤੁਸੀਂ ਸੱਜੇ ਹੱਥ ਨੂੰ ਪਿੱਛੇ ਨਹੀਂ ਲੈ ਕੇ ਜਾਣਾ। ਜਦੋਂ ਤੁਹਾਡਾ ਖੱਬਾ ਹੱਥ ਪਿੱਛੇ ਪਹੁੰਚ ਚੁੱਕਿਆ ਤੁਸੀਂ ਸੱਜੇ ਹੱਥ ਨਾਲ ਲੜ ਦੀ ਸਫਾਈ ਕਰਨੀ ਹੈ। ਤੁਸੀਂ ਦੇਖ ਰਹੇ ਹੋ ਇਸ ਤੋਂ ਬਾਅਦ ਤੁਸੀਂ ਖੱਬੇ ਸੱਜੇ ਹੱਥ ਨੂੰ ਬੈਕ ਸਾਈਡ ਤੋਂ ਪਕੜਨਾ, ਪਕੜਨ ਦਾ ਤਰੀਕਾ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਪਕੜਨ ਤੋਂ ਬਾਅਦ ਤੁਸੀਂ ਘੁੰਮ ਕੇ ਲੜ ਨੂੰ ਅੱਗੇ ਵੱਲ ਲੈ ਕੇ ਆਉਣਾ। ਸੋ ਦੋਸਤੋ ਇਹ ਤੁਸੀਂ ਕਲੋਜ਼ ਤੋਂ ਦੇਖ ਸਕਦੇ ਹੋ, ਇਹ ਪਟਿਆਲਾ ਸ਼ਾਹੀ ਪੱਗ ਦਾ ਅਸੀਂ ਪਹਿਲਾ ਲੜ ਲਗਾਇਆ ਹੈ, ਜਿਸ ਦੇ ਵਿੱਚ ਅੱਧੀ ਅੱਖ ਅੱਧਾ ਭਰਵੱਟਾ ਅਤੇ ਅੱਧੇ ਕੰਨ ਤੱਕ, ਕਿਉਂਕਿ ਕੰਨ ਥੋੜ੍ਹਾ ਜਿਹਾ ਵਿੱਚ ਆਇਆ ਇਸਦੇ। ਇਹ ਥੱਲੋਂ ਦੀ ਲੈ ਕੇ ਜਾ ਰਹੇ ਹਾਂ ਅਸੀਂ ਲੜ ਨੂੰ, ਜ਼ਿਆਦਾ ਉੱਪਰੋਂ ਨਹੀਂ ਚੱਕ ਰਹੇ, ਕਿਉਂ ਆਪਣੀ ਪੱਗ ਦੀ ਵੀ ਸ਼ੇਪ ਇਸ ਤਰੀਕੇ ਨਾਲ ਹੀ ਬਣੇਗੀ, ਤੁਸੀਂ ਦੇਖ ਰਹੇ ਹੋ। ਸੋ ਦੋਸਤੋ ਇਹ ਸੀ ਪਟਿਆਲਾ ਸ਼ਾਹੀ ਪੱਗ ਦਾ ਪਹਿਲਾ ਲੜ। ਅਸੀਂ ਜੋ ਦੂਸਰਾ ਲੜ ਹੈ ਉਹ ਅਸੀਂ ਕੱਲ੍ਹ ਲਗਾਵਾਂਗੇ, ਲੜ ਬਾਏ ਲੜ। ਰੋਜ਼ ਅਸੀਂ ਸ਼ਾਮ ਨੂੰ 5 ਵਜੇ ਇਸ ਫੇਸਬੁੱਕ ਦੇ ਪੇਜ 'ਤੇ ਲਾਈਵ ਹੋਵਾਂਗੇ। ਸੋ ਜੋ ਮੇਰੇ ਵੀਰ ਪਟਿਆਲਾ ਸ਼ਾਹੀ ਪੱਗ ਸਿੱਖਣਾ ਚਾਹੁੰਦੇ ਹਨ ਉਹ ਇਸ ਵੀਡੀਓ ਦੇ ਮਾਧਿਅਮ ਰਾਹੀਂ ਸਿੱਖ ਸਕਦੇ ਹਨ। ਸੋ ਦੋਸਤੋ ਤੁਹਾਨੂੰ ਇੱਕ ਬੇਨਤੀ ਹੋਰ ਕਰਨੀ ਹੈ, ਜੋ ਤੁਹਾਨੂੰ ਪਤਾ ਕਰੋਨਾ ਵਾਇਰਸ ਕਰਕੇ ਲੋਕਡਾਊਨ ਹੋਇਆ ਹੋਇਆ ਹੈ, ਉਸ ਕਰਕੇ
ਜੋ ਮੇਰੇ ਵੀਰ ਹਨ ਉਹ ਕਿਰਪਾ ਕਰਕੇ ਆਪਣੇ ਘਰ ਰਹਿਣ, ਕਿਉਂਕਿ ਬਾਹਰ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ। ਸੋ ਇਸ ਕੈਂਪ ਦਾ ਲਾਹਾ ਜ਼ਰੂਰ ਉਠਾਓ। ਕੱਲ੍ਹ ਨੂੰ ਅਸੀਂ ਫਿਰ ਮਿਲਾਂਗੇ ਜੀ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।